चलो आज का व्लॉग शुरू कर दिता गया। आज की कहता कि ये अलसी दे रुपए जी देसी घी गुड़ दी चाहनी। You're chilling in the rain. You're some kind of butterfly. Baby, you give me midnight. You whip up my appetite. Don't leave me here high and dry. Baby, you give me ice and fire. You're channeling wind and rain. You're some kind of butterfly. My appetite. Don't leave me here high and dry. Oh, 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 यार फड़ो कड़छिया नानी कितना दी बनाई जाते उधर गोल गोल बनती भी है इधर आ नानी दी चलो लगे मामू ने हाथ पा छड्या देखो चलो जी बड्डे छाने मामू ने हाथ नानी ने हाथ दिखाने पिन्नी ओके देख देखो के मिठा कुछ दस की हैं बहुत स्वाद है बहुत स्वाद है गुड शो ठीक है तेन द्वारा नहीं चाहिए
ਠੀਕ ਹੈ ਮਿੱਠਾ ਜੋ ਆਕੜ ਜਾਣੀ ਆ ਨਾ ਸੁੱਕ ਜਾਣੀ ਆ ਜਦੋਂ ਹੋ ਜਾਣਾ ਸਾਰਾ ਫਿਰ ਉਹ ਠੀਕ ਹੈ ਮਿੱਠਾ ਮੈਨੂੰ ਪਤਾ ਨਹੀਂ ਲੱਗਾ ਕਿਉਂ ਪਤਾ ਨਹੀਂ ਲੱਗਾ ਦਿਲ ਲੂਣ ਬਣਾ ਪਾ ਲਓ ਥੋੜਾ ਬਹੁਤਾ ਘੱਟ ਵੱਧ ਹੋਣਾ ਸਬਜ਼ੀ ਲੈ ਫੜ ਦੋ क्या बोला मार साले का खोपड़ी तोड़ दिखा के देख लो हाँ जी ਹਲਦੀ ਪਾਈ ਵਿੱਚ हल्दी गली पानी है ਸਵਾਦ ਬਣਿਆ ਸਵਾਦ ਬਣੀ ਬਹੁਤ ਸਵਾਦ ਬਣੀ बहुत सारा ਥੋੜੇ ਰੱਖਿਓ ਮੇਰੇ ਹੱਥ ਤੇ ਅੱਛਾ ਕਾਟੀ कड़छी रख चलो मैं रखदा कड़छी ना ਸਾਰੇ ਹੱਥ ਫੜੋ ਰੱਖੀ ਦੇ ਬੱਟੀ ਜਾਂਦੇ ਹੋਰ ਕੀ मेरे हाथ च दा ब्लॉग है ਠੰਡੀਆਂ मामा चलो फिर स्पीड पतीला है की कहंदे नु ਕੜਾਈ कढ़ाई है आधी ਜਦ ਸਿਆਲ ਚੜਨਾ ਦੇਗਾ ਰਾਮੋ ਲਿਆ ਓਏ ਬਣਾਈਏ ਪਿੰਨੀਆਂ चलो हुण टाइम लैप्स शुरू करते हैं पिन्नियां बनदियां तुहानूं दिखाने लगातार किवें बनदियां ਲੈ स्पीड च ਕਾਟੀ ਰੱਖੀ ਦੇ ਮੇਰੇ ਲੈ पिन्नियां बन चुकियां थानूं दिखाने आ नानी मम्मा ने बनाई है ते ओ मम्मा ने मेरी ने बनाई है ते आ मामू दी पिन्नियां इधर डिजाइन देखो मामू दी पिन्नियां दा ऑलमोस्ट अद्धियां पिन्नियां बन गईयां ते अद्धा पतीला हाले भी फिर भी पिया बहुत शांटी किधर करनी है डिजाइन देखो नानी मम्मा दी पिन्नियां दा डिजाइन देखो इधर मेरी मम्मा दा पिन्नियां दा गोल गोल भी चलो आंडे शेप ਹਾਂਡੇ ਸ਼ੇਪ ਉਹ ਮਿਕਸਿਆ ਲੰਬੀਆਂ ਹੋਰ आ केड़ा अंडा है देसी अंडा ਵਾਹ ਕਾਟੀ ਬਾਨ ए नानी ने बंदो देखो ਐਦਾਂ ਕਰਕੇ ਐਦਾਂ ਕਰਨਾ ਘੁੱਟ ਕੇ ਰੱਖੋ ਫੇ ਬਟੋ ਪੈਨ ਜੰਮ ਜਾਂਦੀ ਹੈ सीख लो ਥੋੜੀ ਥੋੜੀ ਜੰਮ ਜਾਂਦੀ ਹੈ मम्मा दिखाओ गोल पिन्नी बन गई ओके मामू दी भी देख लो नानी वाली पिन्नी रह गई नानी वाली पिन्नी भी देखो गाइस आ देखो गोल बन गई नानी आ की होया ਹੈ हुण गोल बन गई ਆਹੋ बस जा बटन फिर गोल ਮੈਂ ਕਿਹਾ ਅਸੀਂ ਇੱਥੇ ਕਰਾ ਲਈਏ ਉਹ ਬਣਾ ਕੇ ਬਲੌਗ ਚ ਸੀ नानी दो होर पिन्नी गई दुगी बचा हो गया देखा नहीं किसी ने कैमरा मैंने देख लिया कोई नहीं किसी ने देखा आप ये सीन कट देना होर पा दो पिन्नी दा बने चक्को कहंदे पैसा नाल नहीं जाना खाली बहुत टाइम लग रहा मैंने भी लगा मैदान च उतरना पैना ਨਾ ਵਰਤੇ किथे ਨਾ ਸੇ ਬੈਠੋ ਤੂੰ ਨਾ ਪਈਓ मैं क्यों ना मामा ਪਰਚੀ ਪਾ ਕੇ ਫੜਾਈ ਗਿਆ ਸਾਨੂੰ ਬਸ आ गया मैं ਬਹੁਤ मैनू आ सौ ही लभी हुनी इत्थे ਇਹ ਹੋ ਗਈ ਇਹ ਘਰ ਸੌਵੀ ਚ ਉਹਦੀ ਨਹੀਂ ਹੈ ਕਹਿੰਦੀ ਸੌ ਇਹ ਸੌਵੀ ਆ ਜਾ ਕਰ ਨਿਕਲ ਸੌਵੀ सौ ही गर्म पई है ਨਾ ਵੇ ਪਰਚੀ ਮੈਂ ਤੁਮ ਤੋਂ ਰੱਖ ਲਿਆ ਕਰ ਪਰਚੀ ਕਿੰਨੀ ਜੋਗੀ ਰੱਖਿਆ ਜ਼ਿਆਦਾ मेरे को तो भरना है क्या बना लूंगा ही अभी परची ने कमा पाया ਅੱਜ ਹੋ ਗਿਆ ਜੀ मैं इधर पाई जाना ਆ ਫਿਰ ਹੋ ਗਈ मम्मी सो गई ਅੱਜ ਹੋ ਗਈ ਕੱਢੀ ਦੀ ਆ सो गई खोल मिल गई
ਗਰਮ ਗਰਮ ਪਈਆਂ ਸੋ ਗਈਆਂ ਥੱਲੇ ਦੀ ਮਗਰੀ ਨਿਕਲ ਜਾਣਾ ਚੀੜਾ ਚੀੜਾ ਨਿਕਲਣਾ ਨਾ ਇਹ ਕੰਮ ਹੋ ਗਿਆ ਫਾਈਨਲ ਖਤਮ ਲੈ ਪੀ ਲਓ ਨਾਨੀ ਨੇ ਬਹੁਤ ਜ਼ਿਆਦਾ ਵੱਟ ਲਿਆ ਨਾਨੀ ਥੱਕ ਗਏ ਹੁਣ ਪਾਣੀ ਪੀਣ ਲੱਗ ਗਏ ਮੈਂ ਤਾਂ ਹਾਂ ਮੰਮਾ ਨੇ ਵੀ ਵੱਟ ਲਈ ਮੰਮਾ ਨੇ ਜ਼ਿਆਦਾ ਆਪਣਾ ਭਰ ਲਿਆ ਡੋਂਗਾ ਮੰਮਾ ਨੇ ਥੱਕੇ ਹੈਗੇ ਤੇ ਆ ਮਾਮੂ ਦੀਆਂ ਮਾਮੂ ਵੀ ਸਪੀਡ ਤੇਜ਼ ਕਰ ਰਿਹਾ ਆਪਣੀ ਜਿੰਨੇ ਕਹਿ ਕੇ ਥੋੜਾ ਥੋੜਾ ਇਕੱਠੇ ਕਰੀਏ ਜਿਹੜੇ ਜਿੰਨੀਆਂ ਬੈਟਰੀਆਂ ਹੁੰਦੀਆਂ ਉਹ ਲਿਜਾ ਸਕਦਾ ਹਾਂ ਫੜ ਲਓ ਫੜ ਲਓ ਫੜ ਲਓ ਹਾਂ ਮਾਮੂ ਦੀ ਸਪੀਡ ਦੇ ਘੁੰਮ ਸਕਦੀ ਆ ਗਲੇ ਆਹੋ ਜਿੱਦਾਂ ਉਹ ਗਿਆ ਤਾਂ ਆਟੇ ਆਣੀ ਉਹ ਬਹੁਤ ਸਵਾਦ ਆ ਬਹੁਤ ਸਵਾਦ ਐਂਦੇ ਕਰਦੇ ਮੈਨੇ ਖਾ ਕੇ ਦੇਖਣੀ ਤੇ ਰੋਲਾ ਪਾਈ ਜਾਣਾ ਚੈੱਕ ਕਰੋ ਦੇਖੋ ਤਾਂ ਗੱਲ ਬਾਤ ਐਂਡ ਜਿਵੇਂ ਰੇਤਾ ਨਹੀਂ ਹੁੰਦਾ ਰੇਗਿਸਤਾਨ ਚੱਕ ਕੇ ਲਿਆਂਦਾ ਬਸ ਇਕੱਠਾ ਕਰਕੇ ਜੋੜੀ ਜਾਂਦੇ ਉਹਨੂੰ ਨਹੀਂ ਇਕੱਠੇ ਹੋ ਜਾਂਦੇ ਜਿਹੜਾ ਆਇਆ ਨਾ ਹਾਂਜੀ ਲੱਗ ਤੋਂ ਲੱਗ ਪਿਆ ਨਾ ਵਾਪਸ ਆ ਪਰਨਾ ਗੋਲੀ ਆ ਤੂੰ ਬਰਾਬਰ ਰਹਿਣਾ ਨਾ ਕੜੀਆਂ ਵੀ ਪਲੇਟ ਐਂਡ ਜੇ ਰਹਿ ਜਾਂਦਾ ਫੇਲ ਆਪਾਂ ਦਾ ਉਹ ਜੇ ਬਣਾ ਲਈਏ ਉਹ ਪਲੇਟ ਮੈਂ ਦੇਖਦਾ ਵੀਡੀਓ ਬਣਦੀ ਪਈ ਆ ਵਿੱਚ ਡਿੱਗਿਆ ਕੁਛ ਨਾਲੇ ਨਾਲੇ ਆਪਣੀ ਪਲਾਟ ਚੱਕ ਕੇ ਮੈਂ ਭੱਜ ਜਾਣਾ ਬਾਹਰ ਨੂੰ ਬਸ ਮਟੀਰੀਅਲ ਖਤਮ ਹੀ ਸੀਗਾ ਸਮਝ ਨਹੀਂ ਹੋ ਜਾਣੀ ਨਹੀਂ ਹੋ ਜਾਣੀ ਆ ਛਿਲਦੇ ਹੋਏ ਸਾਰਾ ਛਿਲ ਕੇ ਸਾਰਾ ਖੋਲ ਪਈ ਜੇ ਹਾਂ ਛੋਟੀ ਕਰਕੇ ਖੋਲਾ ਸਹੀ ਗੱਲ ਮੈਂ ਲੋੜੀ ਬਣੀ ਲੋੜੇ ਗਰਮ ਹੁਣ ਪਤਾ ਲੱਗ ਗਿਆ ਕਿੱਦਾਂ ਬਣਦੀ ਹੈ ਹੁਣ ਤੇ ਹੈ ਗਰਮ ਕਰਨੀ ਲੋੜੀ ਓਕੇ ਅੱਛਾ ਮੈਂ ਤਾਂ ਸੌ ਦੀ ਸੀ ਰਹਿ ਗਈ ਤੇ ਅੱਛਾ 105 ਤੋ ਮੈਂ ਲਈ ਸੀ ਪੈਡ ਇੱਥੇ ਰਹਿ ਗਿਆ ਤੇਰਾ ਨਾਨੀ ਹੋ ਗਿਆ ਫਿਰ ਫਾਈਨਲ ਖਤਮ ਸਾਰਾ ਕੁਝ ਕੈਮਰਾ ਹੋ ਗਿਆ ਨਾਨੀ ਕਿਵੇਂ ਦਾ ਲੱਗ ਰਿਹਾ ਪਿੰਨੀਆਂ ਵੱਟ ਕੇ ਹੈ ਕੈਮਰੇ ਅੱਛਾ ਨਾਨੀ ਨੇ ਨਹੀਂ ਸੁਣਨੀ ਕਿੰਨੇ ਵੱਟ ਹੋ ਗਿਆ ਦੇਖ ਇਹ ਤਾਂ ਇਹ ਰੰਗ ਨਾਨੀ ਕਿਵੇਂ ਦਾ ਲੱਗ ਰਿਹਾ ਪਿੰਨੀਆਂ ਵੱਟ ਕੇ ਹੈ ਪਿੰਨੀਆਂ ਵੱਟ ਕੇ ਕਿਵੇਂ ਦਾ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਠੀਕ ਹੈ ਪਿੰਨੀਆਂ ਵੱਟ ਕੇ ਕਿੱਦਾਂ ਦਾ ਲੱਗਦਾ ਆਹੋ ਜੇ ਸਾਹਮਣੇ ਹੀ ਲੱਗਦਾ ਸਾਹਮਣੇ ਲੱਗਦਾ ਕਿਤੇ ਲੱਗਦਾ ਕਿੰਨਾ ਲੱਗਦਾ ਕਿੰਨੀ ਨਾਨੀ ਥੱਕ ਗਈ ਹੈ ਅੱਗੇ ਨਾਨੀ ਹੁਣ ਬੈੱਡ ਦਿਖਦਾ ਪਿਆ ਹੋਰ ਕੁਝ ਨਹੀਂ ਦਿਖਦਾ ਤੇ ਅੰਦਰ ਪਹਿਲੇ ਦੇਖਦੇ ਪਤਾ ਲੱਗਾ ਕੱਲ ਵੀ ਦੇ ਮਾਰ ਮਾਰ ਮਾਮੂ ਬਸ ਆਪਾਂ ਇੰਨੇ ਕੋ ਬੋਲ ਸਾਨੂੰ ਯਾਰ ਤੁਸੀਂ ਨਹੀਂ ਹਟਦੇ ਵੀ ਹਟਦੇ ਆ ਰੱਖੋ ਮਾਮੂ ਚੱਕ ਕੇ ਥੋੜੀ ਤੁਸੀਂ ਤਾਂ ਹਟਦੇ ਨਹੀਂ ਖਾ ਲੋ ਲੈ ਇਹਨੂੰ ਵੀ ਦੇ ਮੈਨੂੰ ਵੀ ਬਾਬਾ ਖਾ ਲੋ ਮੈਂ ਤੇ ਇੰਨੀ ਖਾਣੀ ਮੈਂ ਆ ਚੱਕੋ ਮੈਂ ਪਲੇਟ ਜੀ ਉਧਰ ਰੱਖੋ ਪਹਿਲਾਂ ਉੱਥੇ ਸਾਈਡ ਤੇ ਆ ਨਾਨੀ ਵਾਲੀ ਇੱਧਰ ਨੂੰ ਕਰ ਨਹੀਂ ਖਾਣੀ ਹੈ ਬਸ ਆ ਮਾਮੂ ਦੀ ਤੀਜੀ ਪਿੰਨੀ ਆ ਤੁਸੀਂ ਖਾਓ ਪ੍ਰਸ਼ਾਦ ਨਾਨੀ ਉਹਦੇ ਦਾਦੀ ਨੂੰ ਛੱਡੀ ਜਾਊਗਾ ਦਾਦੀ ਨੂੰ ਕਹਿੰਦਾ ਹੁੰਦਾ ਉਹ ਚੱਕੋ ਓਏ ਚੱਕੇ ਨਹੀਂ ਚਲੋ ਇਹਦੇ ਵਿੱਚ ਰੱਖ ਕੇ ਨਾ ਉਸ ਤਰ੍ਹਾਂ ਨਾ ਹੈ ਜੀ ਬੈਠਿਆ ਤੋ ਖਤਮ ਸਭ ਕੁਝ ਹੋ ਗਿਆ ਬਾਹਰ ਨਾਨੀ ਨੇ ਵੀ ਖਾ ਲਈ ਪਿੰਨੀ ਆਪਣੀ ਸਭ ਨੇ ਖਾ ਲਈ ਲਾਸਟ ਵਾਲੀ ਮੰਮਾ ਦੀ ਰਹਿ ਗਈ ਬਸ ਮੰਮਾ ਨੇ ਵੀ ਇਕੱਠੀ ਕਰੇ ਲਈ ਆਪ ਇਕੱਠੀ ਕਰ ਪਹਿਲਾਂ ਭੋਗ ਬਾਪੇ ਨੂੰ ਤਾਂ ਲਾਸਟ ਵਾਲਾ ਭੋਗ ਅਸੀਂ ਖਾ ਲਿਆ ਅੰਦਰ ਇਹ ਸੀ ਪਿੰਨੀਆਂ ਨਾਨੀ ਕਰ ਕਿਵੇਂ ਬਣਦੇ ਸਾਨੂੰ ਦਿਖਾਤੀਆਂ ਕਿਵੇਂ ਬਣੀਆਂ ਤੇ ਗਰਮ ਪਾਣੀ ਇਹਦੇ ਵਿੱਚ ਮਾਮੂ ਦੇ ਸਾਡੇ ਤੇ ਨਜ਼ਰ ਦੀ ਵਧੀਆ ਬਣ ਗਿਆ ਦੀ ਵਲੌਗ ਹੁਣ ਇਹਦੇ ਵਿੱਚ ਪਾ ਦੇ ਬਚਾਅ ਹੋ ਗਿਆ ਜੀ ਬਹੁਤ ਖਤਰਨਾਕ ਨਹੀਂ ਤਾਂ ਅੱਛਾ ਫੇਰ ਹੱਥ ਮਿਲਣਾ ਸੀਗਾ ਬੰਦ ਕਰੋ ਹੁਣ ਉਂਗਲਾਂ ਚੱਕ ਲਈ ਪਿੰਨੀਆਂ ਬਣ ਗਈਆਂ ਮਾਮੂ ਆ ਕੀ ਹੋ ਰਿਹਾ ਇਕੱਠੀ ਕਰ ਦੇ ਅੱਛਾ ਫੇਰ ਠੀਕ ਆ ਮੈਂ ਕਹ ਰਿਹਾ ਉਹ ਪ੍ਰਾਪਰਟੀ ਸਾਡੀ ਆ ਵਾਲੀ ਉਹ ਤਾਂ ਬਾਹਰ ਨੇ ਪਾ ਇਹਦਾ ਫੋਟੋ ਕਰਾਈ ਤਾਂ ਵੀ ਉਹਦੀ ਆਦੀ ਖਾਦੀ ਨਹੀਂ ਠੀਕ ਆ ਫੇਰ ਠੀਕ ਹੈ